ਆਪਾਂ ਚੱਲੇ ਆ ਸੈਰ ਤੇ, ਫੇਰ ਦਾ ਵਿਊ ਦੇਖ ਲਓ ਜੀ, ਖੇਤਾਂ ਵਾਂਗ ਕੋੜ ਛੱਪਿਆ ਹੈ। ਹਾਂਜੀ ਤੇ ਜੀ, ਕੀ ਹਾਲ ਚਾਲ, ਤੁਹਾਡੇ ਯੂਟਿਊਬ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ। ਤੇ ਜੀ ਅੱਜ ਆਪਾਂ ਚੱਲੇ ਆ ਸੈਰ ਤੇ, ਤੇ ਦੇਖੋ ਜੀ ਰੋਡ ਜਮਾਂ ਹੀ ਖਾਲੀ ਆ। ਆਪਾਂ ਜਾਵਾਂਗੇ ਜੀ ਕੈਂਡ ਤੋਂ ਬੂੜ, ਬੂੜ ਤੋਂ ਘਵੱਦੀ, ਤੇ ਤੁਹਾਨੂੰ ਪੂਰਾ ਦਿਖਾਵਾਂਗੇ। ਉਮੀਦ ਹੈ ਕਿ ਤੁਸੀਂ ਸਾਡਾ ਵਲੌਗ ਪੂਰਾ ਦੇਖੋਗੇ, ਤੇ ਵਲੌਗ ਨੂੰ ਕਰ ਦਿਓ ਲਾਈਕ, ਸ਼ੇਅਰ ਤੇ ਕਮੈਂਟ, ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਤੇ ਦੇਖਦੇ ਰਹੋ ਸਾਡੇ ਵਲੌਗ ਨੂੰ ਇੱਦਾਂ ਹੀ। ਆ ਦੇਖੋ ਜੀ ਮੁੰਡੇ ਖੇਤਾਂ 'ਚ ਕੰਮ ਕਰਦੇ ਹੋਏ, ਤੇ ਸਵੇਰ ਦਾ ਵਿਊ ਦੇਖ ਲਓ ਜੀ ਖੇਤਾਂ ਦਾ, ਆਲੇ ਦੁਆਲੇ ਜੀ ਬਹੁਤ ਘੈਂਟ ਵਿਊ ਆ। ਅੱਜ ਮਤਲਬ ਧੁੱਪ ਨਹੀਂ ਨਿਕਲੀ ਹੈਗੀ, ਦੇਖੋ ਜੀ ਸੂਰਜ ਮਤਲਬ ਬੱਦਲ ਵਹੀ ਆ, ਅਤੇ ਮੌਸਮ ਪੂਰਾ ਘੈਂਟ ਆ, ਠੰਡਾ ਵਾ ਮੌਸਮ। ਇੱਧਰ ਜੀ ਹੈਗਾ ਜੀ ਸਾਡੇ ਪਿੰਡ ਕੈਂਡ ਦੀ ਧਰਤੀ ਦਾ ਪੱਠਾ, ਅਤੇ ਇੱਧਰ ਅੰਕਲ ਉਹ ਦੇਖੋ ਜੀ ਟਰੈਕਟਰ ਖੜਾ, ਫੋਰਡ, ਕਹਿੰਦੇ ਫੋਰਡ 3600 ਹੈ ਇਹ ਸਾਡਾ ਜੀ। ਉਹ ਘੱਟ ਘੱਟ ਤੋਂ ਘੱਟ 20-22 ਦਿਨ ਹੋਊਗਾ ਜੀ, ਅਤੇ ਅਸੀਂ ਪਹਿਲਾਂ ਵੀਡੀਓ ਤਾਂ ਨਹੀਂ ਬਣੀ ਹੈਗੀ ਵੀ, ਹੋਰ ਅਸੀਂ ਤੁਹਾਨੂੰ ਵਾਅਦਾ ਵੀ ਕਰ ਲਈਏ ਵੀ ਅੱਜ ਵੀ ਅਸੀਂ ਆਪਦਾ ਮਤਲਬ ਰੂਟੀਨ ਬਣਾਵਾਂਗੇ, ਮਹੀਨਾ ਤੋਂ ਪੂਰਾ ਮਤਲਬ ਮਹੀਨੇ ਬਾਅਦ ਤੁਹਾਨੂੰ ਦਿਖਾਵਾਂ, ਅਸੀਂ ਰੋਜ਼ ਦੀ ਰੋਜ਼ ਆਉਂਦੇ ਹਾਂ ਵੀ ਹੋਰ ਮੁੜ ਕੇ ਫਿਰ ਹੋਵੇ ਨਾ, ਇਸ ਕਰਕੇ ਮੈਂ 20-22 ਦਿਨ ਬਾਅਦ ਬਣਾਈ ਆ। ਹੁਣ ਨਹੀਂ ਬਈ ਆਪਾਂ ਪਿੱਛੇ ਹਟਦੇ, ਹੁਣ ਤਾਂ ਆਪਣੀ ਬਈ ਰੂਟੀਨ ਬਣ ਗਈ। ਪਹਿਲਾਂ ਥੋੜ੍ਹਾ ਜਿਹਾ ਸੀਗਾ ਵੀ ਹੋਰ ਵਾਅਦਾ ਕਰ ਲਈਏ ਮੁੜ ਕੇ, ਮਤਲਬ ਰੂਟੀਨ ਪੂਰੀ ਨਾ ਹੋਵੇ ਜੀ। ਆਪਾਂ ਬੂੜ ਪਹੁੰਚਣ ਵਾਲੇ ਹਾਂ, ਮੈਂ ਸੋਚਿਆ ਜੀ ਆਹ ਦਰੱਖਤਾਂ ਦਾ ਵਿਊ ਜਿਹਾ ਘੈਂਟ। ਆ ਦੇਖੋ ਜੀ ਆਪਾਂ ਆ ਗਏ ਬੂੜ ਪਿੰਡ, ਤੁਸੀਂ ਦੇਖ ਸਕਦੇ ਹੋ, ਤੇ ਦੇਖੋ ਜੀ ਇਹ ਉਹ ਹੈਗਾ ਜੀ ਬੂੜ ਪਿੰਡ ਦੀ ਨਹਿਰ, ਤੇ ਆਪਾਂ ਇੱਧਰ ਨੂੰ ਜਾਂਦਾ ਜੀ ਕੈਂਡ। ਆਪਾਂ ਕੈਂਡ ਤੋਂ ਬੂੜ ਵੱਲ ਤਾਂ ਆ ਗਏ ਹਾਂ, ਤੇ ਹੁਣ ਘਵੱਦੀ ਨੂੰ ਚਾਲੇ ਪਾ ਰਹੇ ਹਾਂ, ਤੇ ਦੇਖਦੇ ਰਹੋ ਜੀ ਤੁਸੀਂ ਇੱਦਾਂ ਹੀ ਸਾਡੇ ਵਲੌਗ ਨੂੰ। ਆਹ ਦੇਖੋ ਜੀ ਬਿੱਲ ਲੱਗੇ ਹੋਏ, ਬਹੁਤ ਸਾਰੇ ਬਿੱਲ ਲੱਗੇ ਹੋਏ, ਆਹ ਦੇਖੋ। ਆਹ ਦੇਖੋ ਜੀ ਹੁਣ ਆਪਾਂ ਘਵੱਦੀ ਨੂੰ ਵੀ ਤੁਰ ਪਏ ਹਾਂ, ਅਤੇ ਉੱਧਰੋਂ ਆਪਾਂ ਤੁਰੇ ਸੀਗੇ ਬੂੜ ਪਿੰਡ ਤੋਂ ਘਵੱਦੀ ਨੂੰ ਰਾਹ ਖਾ ਲਿਆ, ਹੁਣ ਆਪਾਂ ਘਵੱਦੀ ਜਾ ਕੇ ਤੁਹਾਨੂੰ ਦੁੱਖ ਮਿਲਾਂਗੇ, ਅਤੇ ਦੇਖਦੇ ਰਹੋ ਇੱਦਾਂ ਹੀ ਆਪਣੇ ਵਲੌਗ ਨੂੰ। ਦੇਖੋ ਇੱਥੋਂ ਸੂਰਜ ਕਿੰਨਾ ਘੈਂਟ ਲੱਗਦਾ, ਬਹੁਤ ਘੈਂਟ, ਇੱਧਰ ਦਰੱਖਤ ਵਾਲੇ ਨੇ। ਆਪਾਂ ਇੱਧਰ ਬਈ ਫੋਟੋ ਸ਼ੂਟ ਵੀ ਕਰਨ ਆਏ ਸੀਗੇ, ਪਿਛਲਾ ਵਲੌਗ ਸੀ ਉਹ ਆਪਣਾ ਇੱਥੇ ਦਾ ਸੀਗਾ ਫੋਟੋ ਸ਼ੂਟ ਦਾ, ਅਤੇ ਦੇਖੋ ਸਭ ਆਲੇ ਦੁਆਲੇ ਥੋੜ੍ਹਾ ਜਿਹਾ ਆਪਣਾ ਰਾਹ ਰਹਿ ਗਿਆ ਘਵੱਦੀ ਤੱਕ, ਅਤੇ ਆਪਾਂ ਅੱਧ ਕੁ ਰਾਹ 'ਚ ਆ ਗਏ ਹਾਂ, ਤੁਹਾਨੂੰ ਦਿਖਾਉਂਦੇ ਹਾਂ ਅੱਧ ਰਹਿ ਗਿਆ। ਅਤੇ ਸ਼ਹਿਰਾਂ ਵਿੱਚ ਮਤਲਬ ਜੀ ਇਹ ਚੱਕਰ ਆ ਕਿ ਇੰਨਾ ਜ਼ਿਆਦਾ ਮਤਲਬ ਹਰਿਆਲੀ ਨਹੀਂ ਮਿਲਦੀ ਹੈਗੀ, ਉੱਥੇ ਤਾਂ ਜੀ ਟਰੈਫਿਕ ਵਗੈਰਾ ਜ਼ਿਆਦਾ ਮਿਲਦੇ ਆ, ਅਤੇ ਉੱਧਰ ਪਾਰਕਾਂ ਪੂਰਕਾਂ ਜ਼ਰੂਰ ਨੇ, ਪਰ ਜੋ ਸਵੇਰ ਦੀ ਸੈਰ ਖੇਤਾਂ ਵੱਲ ਹੋਣੀ ਆ, ਅਤੇ ਇੰਨੀ ਹਰਿਆਲੀ ਹੋਣੀ ਆ, ਉਹਦਾ ਨਜ਼ਾਰਾ ਹੀ ਕੁਝ ਅਲੱਗ ਆ। ਅਤੇ ਆਪਾਂ ਵੀ ਪਹੁੰਚਣ ਵਾਲੇ ਹਾਂ ਆਪਦੀ ਆਪਣੀ ਜਗ੍ਹਾ 'ਤੇ ਜਿੱਥੇ ਆਪਾਂ ਜਾਣਾ ਸੀਗਾ, ਘਵੱਦੀ ਪਿੰਡ ਤੱਕ ਪਹੁੰਚਣ ਵਾਲੇ ਹਾਂ, ਅਤੇ ਤੁਹਾਨੂੰ ਉੱਥੇ ਜਾ ਕੇ ਮਿਲਦੇ ਹਾਂ ਹੁਣ। ਅਤੇ ਆਪਾਂ ਪਹੁੰਚ ਗਏ ਜੀ ਆਪਣੀ ਜਗ੍ਹਾ 'ਤੇ, ਆਪਣੇ ਸਾਹਮਣੇ ਹੈਗਾ ਜੀ ਗੁਰਦੁਆਰਾ ਸਾਹਿਬ, ਅਤੇ ਤੁਹਾਨੂੰ ਆਪਾਂ ਬਾਹਰੋਂ ਕਰਾਉਂਦੇ ਹਾਂ ਦਰਸ਼ਨ, ਅਤੇ ਜੀ ਸਾਰੇ ਜਣੇ ਕਰ ਲਿਓ ਦਰਸ਼ਨ। ਦੇਖੋ ਜੀ ਸ਼ਹੀਦ ਹੈ ਜੀ ਮਤਲਬ ਵੱਡੀ ਪੈਣ ਕੇ ਜੀ ਸ਼ਹੀਦਾਂ ਦੇ ਸਥਾਨ ਨੇ। ਦੇਖੋ ਜੀ ਕਰ ਲਓ ਜੀ, ਅਤੇ ਦੇਖੋ ਜੀ ਇੱਧਰੋਂ ਵਿਊ ਦੇਖੋ ਵਿਊ ਜੀ।
ਹੋ ਗਈ। ਆਹ ਦੇਖੋ ਜੀ ਕਿੰਨੀ ਸੰਭਾਲ ਕੀਤੀ ਹੋਈ ਆ ਜੀ ਆਸੇ ਪਾਸੇ, ਤੇ ਆਹ ਇੱਧਰ ਦੇਖੋ ਜੀ ਬੈੜੀਆਂ ਨੇ ਬੈਠੀਆਂ, ਤੇ ਇੱਧਰ ਹੈਗੀਆਂ ਨੇ ਮੱਝਾਂ, ਆਹ ਘਰ ਵਾਲਿਆਂ ਦੀਆਂ ਨੇ ਜੀ ਬੈਠੀਆਂ ਨੇ, ਆਹ ਪਿੱਪਲ ਹੋ ਗਿਆ, ਨਾਲੇ ਜੀ ਨਹਿਰ ਦਾ ਵਿਊ ਵੀ ਦਿਖਾਉਂਦੇ ਹਾਂ ਮਾੜਾ। ਦੇਖੋ ਜੀ ਘੁੱਦੀ ਪਿੰਡ ਆ ਗਿਆ, ਦੇਖੋ ਲਿਖਿਆ ਹੋਇਆ ਘੁੱਦੀ ਪਿੰਡ, ਅਤੇ ਦੇਖੋ ਜੀ ਨਹਿਰ ਦਾ ਵਿਊ ਫਸਟ ਆਫ ਆਲ ਕਿੰਨੀ ਕਿੰਨਾ ਘੈਂਟ ਵਿਊ ਆ ਦੇਖੋ ਨਹਿਰ ਦਾ। ਘੁੱਦੀ ਦੇ ਪੁਲ ਤੇ ਵੀ ਪਹੁੰਚ ਗਏ ਹਾਂ, ਦੇਖੋ ਕਿੱਡਾ ਪਿੱਪਲ ਆ ਨਾ, ਉਹ ਦੇਖੋ ਰਾੜਾ ਸਾਹਿਬ ਖਾਨਪੁਰ ਡੰਗੋਰਾ ਇੱਥੋਂ ਹੀ ਆਉਂਦਾ ਜੀ ਰਾਹ। ਦੇਖੋ ਜੀ ਉਹ ਹੈਗਾ ਜੀ ਬੋਰਡ ਪਿੰਡ ਦਾ ਪੁਲ, ਆਪਾਂ ਹੈਗੇ ਹਾਂ ਜੀ ਘੁੱਦੀ ਪਿੰਡ ਦੇ ਪੁਲ ਤੇ, ਦੇਖੋ ਜੀ ਝੰਡਾ, ਅਤੇ ਦੇਖੋ ਜੀ ਆਪਾਂ ਪੁਲ ਤੇ ਹਾਂ ਘੁੱਦੀ ਪਿੰਡ ਦੇ, ਅਤੇ ਹੁਣ ਵਿਊ ਵੀ ਦਿਖਾਤਾ ਨਹਿਰ ਆਲੇ ਦੁਆਲੇ ਜੋ ਵੀ ਸੀਗਾ ਹੈ ਨਾ, ਵਿਊ ਵੀ ਪੂਰਾ ਐਨ ਐਂਡ ਵਿਊ ਆ, ਸਵੇਰ ਦਾ ਟਾਈਮ ਆ, ਇੱਕ ਹਵਾ ਚੱਲਦੀ ਹੈ ਠੰਡੀ ਠੰਡੀ, ਅਤੇ ਪਿੱਛੇ ਸੂਰਜ ਆ ਉਹ ਵੀ ਬਹੁਤ ਘੈਂਟ ਲੱਗ ਰਿਹਾ ਹੋਊਗਾ, ਅਤੇ ਆਪਾਂ ਹੁਣ ਚੱਲਦੇ ਹਾਂ ਜੀ ਹੁਣ ਫਿਰ ਪਿੰਡ ਨੂੰ ਵਾਪਸ ਇੱਥੋਂ ਹੀ, ਅਤੇ ਹੁਣ ਆਪਾਂ ਤੁਹਾਨੂੰ ਰਾਹ 'ਚ ਦਿਖਾਵਾਂਗੇ ਦੋ ਚਾਰ ਵਜੇ ਆਪਾਂ ਤੁਹਾਨੂੰ ਕਲਿੱਪਾਂ ਜਾਂ ਤੁਹਾਨੂੰ ਮਿਲਾਂਗੇ ਵੀਡੀਓ ਦੇ ਵਿੱਚ ਰਾਹ 'ਚ ਵਾਪਸ ਜਾਂਦੇ ਵਕਤ, ਕਿ ਦੇਖਦੇ ਰਹੋ ਆਪਣੇ ਵਲੋਗ ਨੂੰ ਇੱਦਾਂ ਹੀ ਪੂਰਾ ਸਕਿੱਪ ਨਾ ਵੀਰੇ ਕਰਿਓ ਸਾਰੇ ਜਾਣੇ। ਅਤੇ ਆਪਾਂ ਤੁਹਾਨੂੰ ਇਹ ਵਿਊ ਦਿਖਾਤਾ ਸੀਗਾ ਉਹ ਦੀਦੀ ਨਹਿਰ ਦਾ, ਅਤੇ ਆਪਾਂ ਉੱਥੇ ਪਹੁੰਚ ਗਏ ਸੀ, ਅਤੇ ਆਪਾਂ ਹੁਣ ਵੀ ਚੱਲੇ ਹਾਂ ਵਾਪਸ ਪਿੰਡ ਨੂੰ ਉਸੇ ਰੋਡ 'ਤੇ, ਅਤੇ ਮਿਲਦੇ ਹਾਂ ਜੀ ਤੁਹਾਨੂੰ ਰਾਹ ਦੇ ਵਿੱਚ, ਕਿ ਕੋਈ ਕਲਿੱਪ ਵਿੱਚ ਮਿਲਾਂਗੇ, ਅਤੇ ਲਾਸਟ ਵਿੱਚ ਆਪਾਂ ਐਂਡ ਕਰਾਂਗੇ ਘਰ ਜਾ ਕੇ। ਅਤੇ ਆਪਾਂ ਪਹੁੰਚਣੇ ਆਏ ਹਾਂ ਬੂਲ ਦੇ ਟੀ ਪੁਆਇੰਟ 'ਤੇ, ਘੁੱਦੀ ਤੋਂ ਬੂਲ ਤੱਕ ਤੋਂ ਗੱਡੀ ਮੁੜ ਰਹੀ ਆ ਔਰ ਟੀ ਪੁਆਇੰਟ ਆ, ਅਤੇ ਹੁਣ ਆਪਾਂ ਉੱਥੇ ਜਾ ਕੇ ਤੁਹਾਨੂੰ ਮਿਲਦੇ ਹਾਂ। ਅਤੇ ਆਪਾਂ ਪਹੁੰਚ ਗਏ ਜੀ ਬੂਲ ਪਿੰਡ ਦੇ ਟੀ ਪੁਆਇੰਟ 'ਤੇ, ਆਪਾਂ ਹੁਣ ਹੁਣੇ ਹੀ ਹੁਣ ਬੂਲ ਪਿੰਡ ਦਾ ਪੁਲ ਦੇਖੋ, ਇੱਧਰ ਵੀ ਵਿਊ ਘੈਂਟ ਆ ਜੀ, ਧੁੱਪ ਹੁਣ ਪੂਰੀ ਨਿਕਲੇ ਜੀ, ਅਤੇ ਹੁਣ ਆਪਾਂ ਚੱਲਦੇ ਹਾਂ ਜੀ ਪਿੰਡ ਨੂੰ ਵਾਪਸ, ਅਤੇ ਆਪਾਂ ਜੀ ਹੁਣ ਪਿੰਡ ਜਾ ਕੇ ਮਿਲਾਂਗੇ, ਬਲੌਗ ਇੱਦਾਂ ਹੀ ਪੂਰਾ ਜ਼ਰੂਰ ਦੇਖਿਓ ਕਿ ਬਲੌਗ ਹਜੇ ਐਂਡ ਨਹੀਂ ਹੋਇਆ, ਬਲੌਗ ਹਜੇ ਆਪਣਾ ਇੱਦਾਂ ਕੰਟੀਨਿਊ ਰਹੂਗਾ, ਦੇਖਦੇ ਰਹੋ। ਐਂਡ ਪਿੰਡ ਤੋਂ ਜੀ ਬੂਲ ਪਿੰਡ ਦਾ ਜਿਹੜਾ ਟੀ ਪੁਆਇੰਟ ਉਹ ਸੀਗਾ, ਅਤੇ ਤੋਂ ਆਪਾਂ ਚੱਲੇ ਹਾਂ ਪਿੰਡ ਵੱਲ, ਉੱਧਰ ਹੈਗਾ ਜੀ ਪਿੰਡ, ਉਹ ਦੇਖੋ ਆਪਣਾ ਪਿੰਡ ਉੱਧਰ, ਆਪਾਂ ਚੱਲੇ ਹਾਂ ਵਾਪਸ, ਅਤੇ ਸਾਨੂੰ ਪਿੰਡ ਦੇ ਲਾਗੇ ਜਾ ਕੇ ਮਿਲਦੇ ਹਾਂ। ਅਤੇ ਆਪਾਂ ਜੀ ਘਰੇ ਪਹੁੰਚ ਗਏ ਸੀਗੇ, ਅਤੇ ਜੀ ਜੇ ਤੁਹਾਨੂੰ ਸਾਡਾ ਅੱਜ ਦਾ ਵਲੌਗ ਵਧੀਆ ਲੱਗਿਆ ਤਾਂ ਲਾਈਕ ਸ਼ੇਅਰ ਐਂਡ ਕਮੈਂਟ ਜ਼ਰੂਰ ਕਰਿਓ, ਅਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਇੱਦਾਂ ਦੀ ਹੋਰ ਵੀਡੀਓਜ਼ ਨੂੰ ਦੇਖਣ ਲਈ, ਅਤੇ ਆਪਾਂ ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਟੇਕ ਕੇਅਰ, ਬਾਏ ਬਾਏ।